हेलो एवरीवन, सत श्री अकाल सारिआं नूं। तुहाडा बहुत बहुत स्वागत है अज दी क्लास। अज आपां पढ़न जा रहे हैं पंजाब स्कूल एजुकेशन बोर्ड दे विच पंजवीं क्लास विशा पंजाबी। उहदे विच ग्रामर पढ़ांगे, यानी कि व्याकरण बारे जानकारी इकट्ठी करांगे जो अक्सर पेपर विच पूछिया जांदा है। तां चलो शुरू करदे हां। सब तो पहला आपां पढ़ांगे लिंग बारे। ठीक है, पहला प्रश्न ये है, शब्द दे लिंग तो की भाव है तुहाडा। देखो, शब्द का पुरुषवाचक या स्त्रीवाचक भाव उसका लिंग होता है। दूजा प्रश्न, लिंग किन्ने प्रकार के होते हैं? ये सानू पता है, विलिंग दो प्रकार के होते हैं, पुलिंग ते स्त्रीलिंग। हुण पुलिंग की होता है? पुरुषवाचक भाव नू प्रकट करन वाला शब्द पुलिंग होता है, जिवें मुंडा, कुत्ता, पहाड़, कड़ाहा आदि। स्त्रीलिंग स्त्रीवाचक भाव नू प्रगट करन वाला शब्द स्त्रीलिंग हुंदा है, जिवें कुड़ी, कुती, पहाड़ी, कड़ाही आदि। हुन याद करन वाली चीज, जिवें इत्थे पुलिंग है स्त्रीलिंग, कुक्कड़ कुकड़ी, जट जट्टी, गिद्दड़ गिद्दड़ी, हिरन हिरनी, फकीर फकीरनी, बाजीगर बाजीगरनी, मोर मोरनी, फकीर फकीरनी, सरदार सरदारनी, शाणी सुमणी, संत संतनी, सिख सिखनी, कुड़म कुड़मनी, सेवक सेवका, प्रबंधक प्रबंधका, गुज्जर गुजरी, बांदर बांदरी, मच्छ मच्छी, बदल बदली, ठेकेदार ठेकेदारनी, शेर शेरनी, सेवादार सेवादारनी, पुत्र पुत्री या ती, जादूगर जादूगरनी, सराफ सराफनी, साध साधनी, पील पीलनी, उस्ताद उस्तादनी, सप सपनी, भगत भगतनी, गिच गिचनी, नायक नायिका, लेखक लेखका, उपदेशक उपदेशका, नौकर नौकरानी, पाठक पाठका, पंडित पंडितानी, जेठ जेठानी, सेठ सेठानी, मास्टर मास्टरानी, दादा दादी, केला केली, मामा मामी, चाचा चाची, कोड़ा कोड़ी, पोठोहारिया पोठोहारन, पशौरिया पशौरन, दुआबिया दुआबन, तेली तेलन, पंजाबी पंजाबन, माली मालन, अड़ाई अड़ायन, लिखाई लिखारन, पति पत्नी, कसाई कसायन, पटवारी पटवारन, खिडारी खिडारन, साऊ सुआउनी, चौधरी चौधराणी, पादरी पादरानी, खसम रन, हिंदू हिंदवानी, राजा राणी, बिल्ला बिली, कोड़ा कोड़ी, पोता या पोतरा, पोती या पोत्री, ताया ताई, अध्यापक अध्यापका, प्रोत प्रोतानी, देवर देवरानी, मुगल मुगलानी, संदूक संदूकड़ी, बाल बालनी, खोता खोती, वच्छा वच्छी, कुत्ती कुत्ता, चरखा चरखी, पुखा पुखी, पहाड़िया पहाड़न, कश्मीरिया कश्मीरन, माछी माछन, साथी साथन, ज्ञानी ज्ञानन, गुआंडी गुआंडन, हानी हानन, हलवाई हलवाइन, सुदाई सुदायन, नाई नायन, शिकारी शिकारन, मांदरी मांदरानी, शहरी शहरन, खत्री खतरानी, नवाब बेगम, पाई पायाणी, पेंडू पेंडण, प्यो माँ, पिता माता, नाना नानी, चिड़ा चिड़ी, मुर्गा मुर्गी, भतीजा भतीजी, मुंडा कुड़ी, पांजा या पनेवा, पांजी या पनेवी, गबरू मुटियार, लाड़ा वोटी, पुत्र ती या नू, अगे मासड़ मासी, साला सालिया सालेहार, बच्चा बच्ची, टोकरा टोकरी, आदमी तीवियां जनानी, कड़ा कड़ी, रस्सा रस्सी, डब्बा डब्बी, मासड़ मासी, गा मज, मर्द औरत, वर कन्या, नर मादा, मित्र सहेली, साहेब मेम, फुफेहोड़ा फुफेस, परा पैन या परजाई, साला सांधू या साली, सेठ सेठानी, फुफड़ पुआ या फुफी, श्रीमान श्रीमती, पक्खा पक्खी, खुरपा खुरपी, रंबा रंबी, बाटा बाटी। अगे है गए हेठ लिखे लिंग शब्दों के सामने ओना दा स्त्री लिंग रूप लिखो, जिमें सप सपनी, बकरा बकरी, हाथी हाथनी, चाचा का हो जाएगा चाची, ते बच्चा का की हो जाएगा
ਵੱਛੀ ਉਵੇਂ ਹੀ ਇੱਥੇ ਕਿਹਾ ਗਿਆ ਹੈ ਹੇਠ ਲਿਖੇ ਇਸਤਰੀ ਲਿੰਗ ਸ਼ਬਦਾਂ ਦੇ ਸਾਹਮਣੇ ਉਹਨਾਂ ਦੇ ਪੁਲਿੰਗ ਰੂਪ ਲਿਖੋ ਜਿਵੇਂ ਨਾਨੀ ਦਾ ਹੋ ਜਾਏਗਾ ਨਾਨਾ ਮਾਮਾ ਦਾ ਹੋ ਜਾਏਗਾ ਇੱਥੇ ਆਏਗਾ ਮਾਮੀ ਠੀਕ ਹੈ ਮਾਮੀ ਦਾ ਆ ਜਾਏਗਾ ਮਾਮਾ ਧੋਬਣ ਧੋਬੀ ਸੋਹਣੀ ਸੋਹਣਾ ਤੇਲਣ ਤੇਲੀ ਅੱਗੇ ਚੱਲਦੇ ਹਾਂ ਹੇਠ ਲਿਖੇ ਸ਼ਬਦਾਂ ਦੇ ਲਿੰਗ ਬਦਲੋ ਸ਼ਬਦ ਦਿੱਤੇ ਹੋਏ ਨੇ ਜਿਵੇਂ ਇੱਥੇ ਪੁੱਤਰੀ ਦਾ ਪੁੱਤਰ ਬਣ ਜਾਏਗਾ ਮੋਰਨੀ ਦਾ ਮੋਰ ਬਣ ਜਾਏਗਾ ਨੌਕਰਾਣੀ ਦਾ ਨੌਕਰ ਪੰਜਾਬੀ ਦਾ ਪੰਜਾਬਣ ਰਾਗ ਦਾ ਬਣ ਜਾਏਗਾ ਰਾਗਨੀ ਅੱਗੇ ਕਿਹਾ ਗਿਆ ਹੇਠ ਦਿੱਤੇ ਵਾਕਾਂ ਵਿੱਚ ਲਕੀਰੇ ਗਏ ਨਾਮ ਸ਼ਬਦਾਂ ਦੇ ਲਿੰਗ ਬਦਲ ਕੇ ਵਾਕ ਦੁਬਾਰਾ ਲਿਖੋ ਲਿੰਗ ਬਦਲਨੇ ਆਪਾਂ ਜਿਵੇਂ ਆਦਮੀ ਦਾ ਕੀ ਹੋ ਜਾਏਗਾ ਤੀਵੀ ਬਣ ਜਾਏਗਾ ਮੈਂ ਪਹਿਲਾ ਸੈਂਟੈਂਸ ਦੱਸ ਦਿੰਦੀ ਹਾਂ ਉਹ ਇੱਕ ਕਮਜ਼ੋਰ ਆਦਮੀ ਹੈ ਇਹਦਾ ਬਣ ਜਾਏਗਾ ਉਹ ਇੱਕ ਕਮਜ਼ੋਰ ਤੀਵੀ ਹੈ ਬੀਵੀ ਐੜਾ ਹੈਗਾ ਵੀਰ ਜੀ ਘਰ ਪਹੁੰਚ ਗਏ ਹਨ ਵੀਰ ਜੀ ਦੀ ਥਾਂ ਆ ਜਾਏਗਾ ਭੈਣ ਜੀ ਘਰ ਪਹੁੰਚ ਗਏ ਹਨ ਵਿਦਿਆਰਥੀ ਪੜ੍ਹ ਰਿਹਾ ਹੈ ਵਿਦਿਆਰਥਣ ਪੜ੍ਹ ਰਹੀ ਹੈ ਹਾਥੀ ਨਦੀ ਵਿੱਚ ਪਾਣੀ ਪੀ ਰਿਹਾ ਸੀ ਹੱਥਣੀ ਨਦੀ ਵਿੱਚ ਪਾਣੀ ਪੀ ਰਹੀ ਸੀ ਮੋਰਨੀ ਪਹਿਲਾਂ ਪਾ ਰਹੀ ਹੈ ਦੇਖੋ ਇੱਥੇ ਯਾਦ ਰੱਖਿਓ ਮੋਰਨੀ ਪਹਿਲਾਂ ਨਹੀਂ ਪਾਉਂਦੀ ਇਹਦਾ ਬਣ ਜਾਏਗਾ ਮੋਰ ਪਹਿਲਾਂ ਪਾ ਰਿਹਾ ਹੈ ਅੱਗੇ ਹੈਗੇ ਵਚਨ ਬਾਰੇ ਪੜ੍ਹਦੇ ਹਾਂ ਜਿਵੇਂ ਆਪਾਂ ਲਿੰਗ ਬਾਰੇ ਪੜ੍ਹਿਆ ਉਵੇਂ ਹੀ ਵਚਨ ਬਾਰੇ ਜਾਣਕਾਰੀ ਇਕੱਠੀ ਕਰਦੇ ਹਾਂ ਪਹਿਲਾ ਪ੍ਰਸ਼ਨ ਇੱਥੇ ਦਿੱਤਾ ਗਿਆ ਹੈ ਵਚਨ ਕਿਸ ਨੂੰ ਆਖਦੇ ਹਨ ਜਾਂ ਪੁੱਛਿਆ ਜਾ ਸਕਦਾ ਹੈ ਵੀ ਵਚਨ ਕਿਸ ਨੂੰ ਆਖਦੇ ਹਨ ਪੰਜਾਬੀ ਵਿੱਚ ਵਚਨ ਕਿਹੜੇ ਕਿਹੜੇ ਹਨ ਉਦਾਹਰਨਾਂ ਸਹਿਤ ਦੱਸੋ ਇਹਦਾ ਉੱਤਰ ਇਹ ਹੈ ਇੱਕ ਜਾਂ ਇੱਕ ਤੋਂ ਬਹੁਤੀਆਂ ਚੀਜ਼ਾਂ ਜਾਂ ਆਪਾਂ ਕਹਿ ਸਕਦੇ ਹਾਂ ਵਿਸ਼ੇਸ਼ਤਾਵਾਂ ਜਾਂ ਕਿਰਿਆਵਾਂ ਦੇ ਭੇਦ ਨੂੰ ਪ੍ਰਗਟ ਕਰਨ ਵਾਲਾ ਸ਼ਬਦ ਦਾ ਰੂਪ ਉਸਦਾ ਵਚਨ ਹੁੰਦਾ ਹੈ ਦੂਜਾ ਪ੍ਰਸ਼ਨ ਇਹ ਹੈ ਪੁਲਿੰਗ ਸ਼ਬਦਾਂ ਦੀ ਵਚਨ ਬਦਲੀ ਉਦਾਹਰਨਾਂ ਸਹਿਤ ਦੱਸੋ ਜਿਵੇਂ ਪੰਜਾਬੀ ਵਿੱਚ ਵਚਨ ਦੋ ਪ੍ਰਕਾਰ ਦੇ ਹੁੰਦੇ ਹਨ ਇੱਕ ਇੱਕ ਵਚਨ ਤੇ ਦੂਜਾ ਬਹੁਵਚਨ ਇੱਕ ਵਚਨ ਸ਼ਬਦਾਂ ਦਾ ਜਿਹੜਾ ਰੂਪ ਕਿਸੇ ਇੱਕ ਚੀਜ਼ ਗੁਣ ਜਾਂ ਕਿਰਿਆ ਲਈ ਵਰਤਿਆ ਜਾਵੇ ਉਹ ਇੱਕ ਵਚਨ ਰੂਪ ਵਿੱਚ ਹੁੰਦਾ ਹੈ ਤੇ ਹੁਣ ਪੁਲਿੰਗ ਸ਼ਬਦਾਂ ਦੀ ਵਚਨ ਬਦਲੀ ਇੱਕ ਵਚਨ ਇੱਥੇ ਬਹੁਵਚਨ ਜਿਵੇਂ ਮੁੰਡਾ ਮੁੰਡੇ ਤੋਤਾ ਤੋਤੇ ਚਰਖਾ ਚਰਖੇ ਬਾਬਾ ਬਾਬੇ ਚੂਹੇ ਚੂਹਾ ਕੋੜਾ ਕੋੜੇ ਸੋਟਾ ਸੋਟੇ ਸਕੂਲ ਸਕੂਲਾਂ ਕਬੂਤਰ ਕਬੂਤਰਾਂ ਸ਼ਹਿਰ ਸ਼ਹਿਰਾਂ ਨੂੰ ਨੂਆ ਸਾਧੂ ਸਾਧੂਆ ਕੱਦੂ ਕੱਦੂਆ ਠੀਕ ਹੈ ਉਵੇਂ ਹੀ ਇੱਥੇ ਕਿਹਾ ਐੜੇ ਪਾਠ ਦੇ ਵਿੱਚ ਇਸਤਰੀ ਲਿੰਗ ਸ਼ਬਦਾਂ ਦੀ ਵਚਨ ਬਦਲੀ ਕਰੋ ਜਿਵੇਂ ਇੱਕ ਵਚਨ ਹੈਗਾ ਇੱਥੇ ਤੇ ਬਹੁਵਚਨ ਕੰਧ ਕੰਧਾਂ ਗੇਂਦ ਗੇਂਦਾਂ ਇੱਟ ਇੱਟਾਂ ਸਲੇਟ ਸਲੇਟਾਂ ਪੁਸਤਕ ਪੁਸਤਕਾਂ ਉਸ ਤੋਂ ਬਾਅਦ ਹੈਗਾ ਸਹੁ ਸਹੁਆਂ ਤੀਵੀ ਤੀਵੀਆਂ ਪੋਥੀ ਪੋਥੀਆਂ ਕਾਪੀ ਕਾਪੀਆਂ ਰੱਸੀ ਰੱਸੀਆਂ ਮੋਰਨੀ ਮੋਰਨੀਆਂ ਇਸਤਰੀ ਇਸਤਰੀਆਂ ਗਾ ਗਾਵਾਂ ਦੁਰਘਟਨਾ ਗੁਰਘਟਨਾਵਾਂ ਹਵਾ ਹਵਾਵਾਂ ਨੂੰ ਨੂਆਂ ਵਸਤੂ ਵਸਤੂਆਵਾਂ ਗਊ ਗਊਆਂ ਬਹੂ ਬਹੂਆਂ ਕਨੋ ਕੰਸੋ ਕੰਸੋਆਂ ਮਾਂ ਮਾਵਾਂ ਅੱਗੇ ਹੈਗੇ ਹੇਠ ਲਿਖਿਆਂ ਦੇ ਵਚਨ ਬਦਲੋ ਵਚਨ ਬਦਲ ਕੇ ਲਿਖਣਾ ਹੈ ਜਿਵੇਂ ਇੱਥੇ ਇੱਕ ਵਚਨ ਹੈ ਤੇ ਇੱਥੇ ਬਹੁਵਚਨ ਹੈ ਘੋੜੇ ਇੱਥੇ ਆ ਜਾਏਗਾ ਘੋੜੇ ਦਾ ਆ ਜਾਏਗਾ ਠੀਕ ਹੈ ਇੱਥੇ ਆ ਜਾਏਗਾ ਘੋੜਾ ਘੋੜੇ ਮੇਜ ਮੇਜਾਂ ਧੀ ਧੀਆਂ ਛਾਂ ਛਾਵਾਂ ਆ ਜਾਏਗਾ ਵਸਤੂ ਦਾ ਆ ਜਾਏਗਾ ਵਸਤੂਆਂ ਕਵਿਤਾ ਕਵਿਤਾਵਾਂ ਹਵਾ ਹਵਾਵਾਂ ਬੋਰੀ ਬੋਰੀਆਂ ਕਿਰਿਆ ਕਿਰਿਆਵਾਂ ਘਰ ਕਰਾਂ ਤੂੰ ਜਾਂ ਤੇਰਾ ਉਹਦਾ ਹੋ ਜਾਏਗਾ ਤੇਰੇ ਮੈਂ ਦਾ ਬਣ ਜਾਏਗਾ ਅਸੀਂ ਚੌਥਾ ਪ੍ਰਸ਼ਨ ਹੈ ਹੇਠ ਲਿਖੇ ਵਾਕਾਂ ਵਿਚਲੇ ਨਾਂ ਸ਼ਬਦਾਂ ਦੇ ਵਚਨ ਬਦਲ ਕੇ ਵਾਕ ਨੂੰ ਦੁਬਾਰਾ ਲਿਖੋ ਜਿਵੇਂ ਪਹਿਲਾ ਹੈਗਾ ਲੜਕਾ ਗੀਤ ਗਾ ਰਿਹਾ ਸੀ ਇੱਥੇ ਆਏਗਾ ਲੜਕੇ ਗੀਤ ਗਾ ਰਹੇ ਹਨ ਪੰਛੀ ਆਕਾਸ਼ ਵਿੱਚ ਉਡਾਰੀ ਮਾਰ ਰਿਹਾ ਹੈ ਪੰਛੀ ਆਕਾਸ਼ ਵਿੱਚ ਉਡਾਰੀਆਂ ਮਾਰ ਰਹੇ ਹਨ ਚਿੜੀ ਚੀਚੀ ਕਰਦੀ ਹੈ ਚਿੜੀਆਂ ਚੀਚੀ ਕਰਦੀਆਂ ਹਨ ਪੁਸਤਕ ਅਲਮਾਰੀ ਵਿੱਚ ਪਈ ਹੈ ਇਹ ਆ ਜਾਏਗਾ ਪੁਸਤਕਾਂ ਅਲਮਾਰੀਆਂ ਵਿੱਚ ਪਈਆਂ ਹਨ ਕੁੜੀ ਰੌਲਾ ਪਾ ਰਹੀ ਹੈ ਇੱਥੇ ਆ ਜਾਏਗਾ ਕੁੜੀਆਂ ਰੌਲਾ ਪਾ ਰਹੀਆਂ ਹਨ ਤੇ ਮੈਂ ਉਮੀਦ ਕਰਦੀ ਹਾਂ ਹੁਣ ਤੁਹਾਨੂੰ ਲਿੰਗ ਤੇ ਵਚਨ ਬਦਲੋ ਬਾਰੇ ਗਿਆਨ ਹੋ ਗਿਆ ਹੋਏਗਾ ਜੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਆਪਾਂ ਫਿਰ ਮਿਲਾਂਗੇ ਟਿਲ ਦੈਨ ਟੇਕ ਕੇਅਰ ਬਾਏ ਬਾਏ